सत श्री अकाल, तुसीं देख रहे हो कल्याण टीवी पंजाब ते मैं हर्षपाल सिंह। इंसान पैदा हुंदा नौजवान हुंदा ते उस तो बाद बुढ़ापे च आउंदा, पर जवानी च उसनूं पता नहीं हुंदा वी मेरा बुढ़ापे च की हाल हो जाता। बहुत सारे जिहड़े बजुर्ग आ उह सड़कां ते रुलदे आ, कई वारी उहनां दी मौत हो जांदी आ ते उह वख वख चाहे ट्रेनां च चाहे नदियां नहरां विच उहनां दीआं लाशां वी बरामद हुंदियां जां मिलदियां। पर कई संस्थावां ने जिहड़ियां उस ते बहुत काम करदियां, बठिंडे विच इक संस्था है सहारा जनसेवा जिहड़ा पिछले तकरीबन 35 साल तो काम कर रही आ ते बहुत लंबा समा हो गया। जिथे भी कोई घटना हुंदी आ उत्थे ही उह पहुँचदे आ। अज असी सहारा आश्रम विच पहुँचे आ जिहड़ा पिछले साल बनाया गया सी ते अज उहदी वरेगंढ मनाई जा रही आ, जिथे उह मरीज़ां नूं तुहानूं दिखाउंदे आ। मरीज़ भी आ, मरीज़ां दी उह देखभाल भी करदे आ, जिन्हां दे कीड़े पै जांदे आ जां कोई ज़्यादा बीमार हो जांदे आ उहदे वास्ते आश्रम खुल्लिया होया ते उहनां दी उह देखभाल करदे आ। जदों ठीक हो जांदे आ वख वख सूबिआं दे ने, कोई बिहार चो बंगाल चो वख वख सूबिआं चो आउंदे ने, पर जदों उह ठीक हो जांदे आ ते उह वापस चले जांदे ने, अपने घर भी चले जांदे ने जां जिथे बैठदे ने उत्थे चले जांदे ने। पर सहारा जन सेवा दे जिहड़े वर्कर आ साडे नाल ने उहनां नाल गलबात करदे आ वी अज वरेगंढ मना रहे हो किवें देखदे हो, की नाम है बई जी तुहाडा? मेरा नाम जग्गा जी, सहारा जन सेवा का मैंबर हाँ। ये थोनू जिवें पता ही है भी सहारा जन सेवा पिछले 35 साल तो चल रही है। ये असी पहला रेलवे माल गोदाम को जिहड़े कि पेशेंट रखते सी, ते हुण असी ये पिछले साल जिहड़ा कि आश्रम विश्वास नगर दे विच बनाया सी, अज नूं साल पूरा हो गया सी, इहदी वरेगंढ मनाई गई सी। जिहड़े कि डिप्टी कमिश्नर बठिंडा नूं बुलाया सी उन्हां नूं दिखाउण वास्ते भी हुण तक असी की करदे रहे हां ते की करदे हां। तुसीं भी देखे ही होणा भी जिवें असी पेशेंट साडे कोले कीड़ियां वाले अधरंग वाले इहो जिहे जिहड़े कि पेशेंट साडे कोले हुंदे ने जिन्हां दी असी आप हत्थी सेवा करदे हां। असी कोई उरे स्वीपर जां कोई असी उरे बंदा नहीं रख्या तनखाह ते, जो भी कुछ करदे हां असी आप अपने हत्थी करदे हां। जिहड़े कि साडे कोले पेशेंट जिवें तुसीं देख रहे हो कि बहुत दूरों दूरों अधरंग दे पेशेंट आउंदे ने, अधरंग दे जां कोई कीड़े पए हुए ने, हर एक चीज़ का जिहड़ा कि सहारा बिना ग्लव्स बिना मास्क तो जिहड़ी कि सेवा करती है। सहारा जन सेवा शुरू तो ही आ बेसहारा पाहिज लोगों वास्ते, जां रोड ते जिहड़े एक्सीडेंट हुंदे ने जानवरां दे जां बंदियां दे कोई भी, सहारा जन सेवा हर एक अपनी सेवा लई तैयार रहिंदी है। ਜਿਵੇਂ ਆਮ ਲੋਕ ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ ਚਾਹੇ ਪਰਿਵਾਰ ਦਾ ਜੀ ਹੋਵੇ ਬੜੀ ਨਫ਼ਰਤ ਮੰਨਦੇ ਨੇ, ਤੁਸੀਂ ਕਿਵੇਂ ਉਹ ਮਤਲਬ ਬਗੈਰ ਮਾਸਕ ਤੋਂ ਬਗੈਰ ਕੱਪੜੇ ਤੋਂ ਬਗੈਰ ਗਲਵਸ ਤੋਂ ਸੇਵਾ ਕਰਦੇ ਹੋ? ਅਸੀਂ ਇਸੇ ਕਰਕੇ ਜੀ ਵਰਕਰ ਜਿਹੜਾ ਕਿ ਕਲੱਬ ਨੂੰ ਅਸੀਂ ਨਾ ਵਰਕਰ ਛੇਤੀ ਛੇਤੀ ਨਹੀਂ ਬਣਾਉਂਦੇ। ਅਸੀਂ ਸ਼ੁਰੂ ਤੋਂ ਹੀ ਜਿਹੜੇ ਕਿ ਛੋਟੇ ਹੁੰਦੇ ਅਸੀਂ ਵੀ ਜਦੋਂ ਅਸੀਂ ਪੰਜ ਪੰਜ ਛੇ ਛੇ ਸਾਲਾਂ ਦੇ ਹੁੰਦੇ ਸੀ ਉਦੋਂ ਦੇ ਆ ਕਲੱਬ ਨਾਲ ਜੁੜੇ ਹੋਏ ਹਾਂ ਵੀ ਕਿ ਬੰਦੇ ਨੂੰ ਕੋਈ ਸੂਕ ਨਾ ਆਵੇ। ਅਸੀਂ ਇੱਕੋ ਇੱਕ ਸਾਲ ਦੇ ਵਿੱਚ ਇੱਕੋ ਹੀ ਵਰਕਰ ਤਿਆਰ ਕਰਦੇ ਹਾਂ। ਸਾਡਾ ਕੰਮ ਨਹੀਂ ਹੈ ਵੀ ਕੋਈ ਐਵੇਂ ਲਾਲਾ ਕਰਦੇ ਲਮੁੰਡੇ ਲਈ ਫਿਰਦੇ ਰਹੋ, ਅਸੀਂ ਉਹੀ ਬੰਦਾ ਤਿਆਰ ਕਰਦੇ ਹਾਂ ਜਿਹੜਾ ਕਿ ਨਿਸ਼ਕਾਮ ਸੇਵਾ ਕਰੇ, ਕੋਈ ਸੂਬ ਨਾ ਮੰਨੇ ਕਿਸੇ ਨੂੰ। ਕਿੰਨੇ ਕੁ ਵਰਕਰ ਨੇ, ਕਿੰਨੀਆਂ ਕੁ ਗੱਡੀਆਂ ਨੇ ਆਪਣੇ ਕੋਲ? ਆਪਣੇ ਕੋਲ 40 ਤੋਂ 50 ਵਰਕਰ ਨੇ ਜੀ ਅਤੇ 8-9 ਗੱਡੀਆਂ ਨੇ। ਪਹਿਲਾਂ ਤਾਂ ਗੱਡੀਆਂ ਕੁਛ ਜ਼ਿਆਦਾ ਸੀਗੀਆਂ, 12-13 ਐਂਬੂਲੈਂਸਾਂ ਸੀਗੀਆਂ, ਹੁਣ ਕੁਛ ਕੰਡਮ ਹੋ ਗਈਆਂ ਸੀ ਇਸ ਕਰਕੇ ਉਹਨਾਂ ਨੂੰ ਕਵਾੜ ਕਰਨਾ ਪਿਆ। ਇਸ ਟਾਈਮ ਵੀ ਸਾਡੇ ਕੋਲ 6-7 ਐਂਬੂਲੈਂਸਾਂ ਹੈਗੀਆਂ ਜੀ। ਪੈਸੇ ਦੀ ਗੱਲ ਕਰੀਏ ਤੇਲ ਨੂੰ ਲੈ ਕੇ ਜਾਂ ਹੋਰ ਜਿਹੜੇ ਇੰਨੇ ਸੇਵਾ ਕਰਦੇ ਆ, ਜਿਹੜੀ ਫੰਡਿੰਗ ਹੈ ਫਿਰ ਕੌਣ ਕਰਦਾ ਹੈ? ਫੰਡਿੰਗ ਸਾਡੇ ਬਠਿੰਡੇ ਦੇ ਲੋਕ, ਅੱਜ ਤੋਂ 35 ਸਾਲਾਂ ਤੋਂ ਸਾਡੇ ਬਠਿੰਡੇ ਦੇ ਲੋਕ ਜਿਹੜੇ ਕਿ ਦਾਨੀਪੁਰ ਛਿੱਡੇ ਘੈਂਟ ਬੰਦੇ ਨੇ ਕਿ ਅੱਜ ਤੋਂ 35 ਸਾਲਾਂ ਤੋਂ ਇਹੀ ਲੋਕ ਜਿਹੜੇ ਕਿ ਬਠਿੰਡੇ ਦੇ ਲੋਕ ਸਹਾਰਾ ਨੂੰ ਕਦੀ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ। ਇਹ ਜਿਹੜਾ ਇਹ ਆਸ਼ਰਮ ਆ ਸਾਲ ਤੋਂ ਬਣਾਇਆ, ਇਹ ਕੀ ਕੰਮ ਕਰਦਾ ਵਾ ਵਿਸ਼ੇਸ਼ ਤੌਰ 'ਤੇ? ਇਸ ਆਸ਼ਰਮ ਦੇ ਵਿੱਚ ਕੋਈ ਵੀ ਮਰੀਜ਼, ਕੋਈ ਅਧਰੰਗ ਵਾਲਾ ਜਾਂ ਕੋਈ ਕੀੜਿਆਂ ਵਾਲਾ ਜਾਂ ਕੋਈ ਵੀ ਹੋਵੇ, ਹਰ ਇੱਕ ਤਰ੍ਹਾਂ ਦੇ ਪੇਸ਼ੈਂਟ, ਹੁਣ ਤੱਕ ਅਸੀਂ ਉਰੇ ਪੇਸ਼ੈਂਟ 40 ਤੋਂ 50 ਪੇਸ਼ੈਂਟ ਉਦੋਂ ਸਹੀ ਹੋ ਕੇ ਚਲੇ ਗਏ ਨੇ ਜਿਹੜੇ ਕਿ ਹੁਣ ਵੀ ਸਾਡੇ ਕੋਲ ਹੈਗੇ ਆ। ਇਹ ਆਪਣੇ ਕੋਲ ਕੋਈ ਪੱਕਾ ਨਹੀਂ ਹੈਗਾ ਜੀ, ਜਦੋਂ ਤੱਕ ਕੋਈ ਪੇਸ਼ੈਂਟ ਜੋ ਸਹੀ ਹੋ ਜਾਂਦਾ ਉਹ ਜਿੱਥੇ ਜਾਣਾ ਚਾਹਵੇ ਤਾਂ ਜਾ ਸਕਦਾ। ਕੁਝ ਸੰਸਥਾਵਾਂ ਨੇ ਜਿਹੜੀਆਂ ਪ੍ਰੋਪਰ ਉਹਦੀ ਇਲਾਜ ਨਹੀਂ ਕਰ ਪਾਉਂਦੀਆਂ ਜਾਂ ਹੌਸਪੀਟਲ 'ਚ ਛੱਡ ਜਾਂਦੀਆਂ, ਤੁਸੀਂ ਜਿਹੜੀ ਉਹਦੀ ਸੇਵਾ ਕਿਵੇਂ ਕਰਦੇ ਹੋ, ਕੀ ਇਲਾਜ ਤੱਕ ਇੱਕ ਹੌਸਪੀਟਲ ਪਹੁੰਚਾ ਕੇ ਉਹਨੂੰ ਛੱਡ ਦਿੰਦੇ ਹੋ? ਸਹਾਰਾ ਨੂੰ ਤੁਸੀਂ ਕਦੀ ਵੀ ਜਾ ਕੇ ਸਿਵਲ ਹਸਪਤਾਲ ਦੇ ਡਾਕਟਰਾਂ ਜਾਂ ਕਿਸੇ ਵੀ ਜਾ ਕੇ ਪੁੱਛ ਸਕਦੇ ਹੋ। ਸਹਾਰਾ ਕਿਸੇ ਵੀ ਪੇਸ਼ੈਂਟ ਨੂੰ ਜਦੋਂ ਵੀ ਫੜਦੀ ਹੈ ਤਾਂ ਉਹਦੇ ਸਿਰੇ ਤੱਕ ਜਾਂਦੀ ਹੈ, ਕਦੀ ਅਸੀਂ ਰਾਹ 'ਚ ਨਹੀਂ ਲਮਕਾਇਆ। ਅਸੀਂ ਤਾਂ ਹੋਰ ਜਿਹੜੇ ਲੋਕ ਹਸਪਤਾਲਾਂ ਦੇ ਵਿੱਚ ਪੇਸ਼ੈਂਟ ਛੱਡ ਕੇ ਤੁਰ ਚਲੇ ਜਾਂਦੇ ਆ, ਉਹਨਾਂ ਦੀ ਸੇਵਾ ਵੀ ਸਾਡੇ ਵਰਕਰ ਜਾ ਕੇ ਹਸਪਤਾਲ 'ਚ ਕਰਦੇ ਆ। ਕਿੰਨੇ ਕੁ ਐਕਸੀਡੈਂਟ ਮਹੀਨੇ 'ਚ ਅੰਦਾਜ਼ਾ ਹੋ ਜਾਂਦੇ ਆ? ਜਿਵੇਂ ਰੋਜ਼ ਲੱਗਦਾ 1-2 ਹੋ ਜਾਂਦੇ ਆ ਜਦੋਂ ਲੈ ਕੇ ਜਾਂਦੇ ਹੋ?
चार पांच एक्सीडेंट अपने बठिंडे की एवरेज है जी, चार पांच एक्सीडेंट अपने बठिंडे च जा हो ही जाते हैं। कारण है उन्हों का सब तो वड्डा कारण है जी, जिहड़ा कि मोबाइल लोगों के कन्नां नूं लग्या हुंदा है, अपने बठिंडे च नशे जिहड़े कि ड्रिंक करके गोलियां खा के लोग बहुत ज़्यादा व्हीकल चलाते हैं। हुण तक जिहड़े भी एक्सीडेंट हुंदे है उन्हां दे मूहरे आई आंदा जां तां मोबाइल लग्या कन्न नूं जां कोई नशा कीता। एक बहुत ज़्यादा अजकल जिवें तुसीं नशे की गल की है, नौजवान वैसे ही डिगे पए होंगे नशा करके, तो बहुत सारे लोग तुहानूं कॉल भी कर देंदे होणगे भी, क्योंकि उन्हां नूं पता नहीं हुंदा भी किवें डिग पिया, फिर उहदा किवें करदे जाने जी। उन्हां नूं जे लोड होवे तां उन्हां नूं हस्पताल भी पहुँचाईदा, जे उत्थे कोई मुढ़ली सहायता दे के जिवें पानी पूनी पिया के जे सैट हो जाए तां उह भी करीदा। जिवें शहर वासी आ जां नौजवान पीढ़ी जां आम जिहड़े लोग ड्राइविंग करदे ने, क्योंकि ज़्यादा जिहड़े एक्सीडेंट आ उह ड्राइविंग कार नहीं हुंदे, जिवें तुसीं पहलां कहा, की लगदा वी की सुझाव देना चाहुंदे? मेरा लोगों नूं सुझाव यही है भी जो भी तुसीं कोई ड्राइविंग करनी है कानून की उलंघना नहीं करनी चाहिए। मोबाइल अक्सर लोग कहते नहीं मेरे तो हैडफोन लग्या जां ब्लूटूथ लग्या, मेरे हिसाब नाल वह भी नहीं लग्या होना चाहिए, क्योंकि जिहड़ा दिमाग का अपना कंट्रोल है वह सिर्फ वो गल्लां विच चला जाता, आपां नूं अगे पता नहीं लगता की आ रहा की नहीं आ रहा। मेरी लोगों नूं यही अपील है भी एक तो नशा करके तो मोबाइल की वरतों करके ड्राइविंग नहीं करनी चाहिए। ਤੁਸੀਂ ਜਿਹੜਾ ਸਹਾਰਾ ਆਸ਼ਰਮ ਖੋਲ੍ਹਿਆ ਇਹਨੂੰ ਹੋਰ ਅੱਗੇ ਵਧਾਉਣ ਵਾਸਤੇ ਸਰਕਾਰ ਨੇ ਕਿੰਨਾ ਕੁ ਸਹਿਯੋਗ ਕੀਤਾ? ਲੱਗਦਾ ਫੰਡਿੰਗ ਦੀ ਹੋਰ ਲੋੜ ਆ। ਸਰਕਾਰ ਨੇ ਅੱਜ ਤੱਕ ਸਾਡਾ ਕੋਈ ਸਹਿਯੋਗ ਨਹੀਂ ਕੀਤਾ, ਨਾ ਅਸੀਂ ਕਦੀ ਸਰਕਾਰ ਨੂੰ ਕਿਹਾ। ਸਾਨੂੰ ਤਾਂ ਸਾਡੇ ਬਠਿੰਡੇ ਦੇ ਦਾਨੀ ਏਡੇ ਬਹੁਤ ਨੇ, ਹੁਣ ਵੀ ਅਸੀਂ ਜਿਹੜਾ ਕਿ ਅੱਗੇ ਹੋਸਪਿਟਲ ਆਪਣਾ ਆਸ਼ਰਮ ਤਿਆਰ ਕਰਨਾ ਹੈ ਉਹਦੇ ਵਾਸਤੇ ਸਾਡੇ ਕੋਲ ਤਿੰਨ ਬੰਦੇ ਹੋਰ ਆ ਗਏ ਨੇ ਵੀ ਜਿਹੜੇ ਕਿ ਇਕੱਲੇ ਇਕੱਲੇ ਕਮਰੇ ਦਾ ਪੈਸੇ ਦੇਣ ਨੂੰ ਤਿਆਰ ਨੇ। ਡਿਪਟੀ ਕਮਿਸ਼ਨਰ ਬਠਿੰਡਾ ਆਏ ਸੀ, ਕੀ ਕਹਿ ਕੇ ਗਏ ਅਤੇ ਉਹਨਾਂ ਨੇ ਕੋਈ ਗੱਲਬਾਤ ਹੋਈ ਇਸ ਵਿਸ਼ੇ 'ਤੇ? ਡਿਪਟੀ ਕਮਿਸ਼ਨਰ ਬਠਿੰਡਾ ਕਹਿ ਕੇ ਗਏ ਨੇ ਵੀ ਕੋਈ ਮੇਰੇ ਤਾਂ ਹੀ ਕੋਈ ਸੇਵਾ ਦੀ ਜਾਂ ਕੋਈ ਸਹੂਲਤ ਦੀ ਲੋੜ ਹੈ ਜਦੋਂ ਮਰਜ਼ੀ ਮੈਨੂੰ ਦਫ਼ਤਰ ਆ ਕੇ ਮਿਲ ਸਕਦੇ ਹੋ, ਮੈਂ ਤੁਹਾਡਾ ਹਰ ਕੋਈ ਵੀ ਜਿੰਨਾ ਵੀ ਕੋਈ ਹੋ ਸਕਦਾ ਉਹ ਕੰਮ ਕਰਵਾ ਕੇ ਦਿਉ। ਸੋ ਇਹ ਸਨ ਸਹਾਰਾ ਦੇ ਵਰਕਰ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਆ, ਤੁਹਾਨੂੰ ਤਸਵੀਰਾਂ ਰਾਹੀਂ ਦਿਖਾ ਦਿੰਦੇ ਹਾਂ ਵੀ ਇਹ ਮਰੀਜ਼ ਨੇ ਜਿਹੜੇ ਬਜ਼ੁਰਗ ਨੇ, ਨੌਜਵਾਨ ਪੀੜ੍ਹੀ ਵੀ ਆ ਬਹੁਤੇ ਆ ਜਿਹੜੇ ਆਪਦੇ ਮਾਂ ਪਿਓ ਨੂੰ ਸਾਂਭਦੇ ਨਹੀਂ, ਉਹ ਪ੍ਰੋਪਰਟੀ 'ਤੇ ਕਬਜ਼ਾ ਕਰਕੇ ਬੈਠ ਜਾਂਦੇ ਨੇ, ਉਹਨਾਂ ਨੂੰ ਵੀ ਆਪਣੇ ਮਾਤਾ ਪਿਤਾ ਨੂੰ ਸੰਭਾਲਣਾ ਚਾਹੀਦਾ ਜਿੰਨੇ ਹੁੰਦਾ। ਪਰ ਬਹੁਤ ਜਗ੍ਹਾ 'ਚ ਇਸ ਤਰ੍ਹਾਂ ਦੇ ਵੀ ਕੇਸ ਆਏ ਵੀ ਜਿਹੜੇ ਮਾਤਾ ਪਿਤਾ ਵੀ ਆਪਣੇ ਕੋਪਰੇਟ ਨਹੀਂ ਕਰਦੇ, ਕਈ ਕੇਸ ਹੈ ਵੀ ਲੜਾਈ ਝਗੜੇ ਕਰਦੇ, ਉਸ ਨੂੰ ਲੈ ਕੇ ਅਣਬਣ ਹੋ ਜਾਂਦੀ ਕਿਉਂਕਿ ਸਮੇਂ ਦੇ ਹਾਲਾਤ ਵੀ ਬਣ ਜਾਂਦੇ ਨੇ। ਸਗੋਂ ਨੌਜਵਾਨ ਪੀੜ੍ਹੀ ਨੂੰ ਬਜ਼ੁਰਗਾਂ ਨਾਲ ਸਹੀ ਤਰੀਕੇ ਨਾਲ ਤਾਲਮੇਲ 'ਚ ਰਹਿ ਕੇ ਉਹਨਾਂ ਦੀ ਸੇਵਾ ਕਰਨਾ ਹੀ ਚਾਹੀਦੀ ਹੈ। ਜਿਹੜਾ ਆਸ਼ਰਮ ਆ ਇਹ ਇਸ ਵਾਸਤੇ ਬਣਾਇਆ, ਪਿਛਲਾ ਜਿਹੜਾ ਸਾਲ ਹੋ ਗਿਆ ਉਹਨਾਂ ਨੇ ਵਰ੍ਹੇਗੰਢ ਮਨਾਈ, ਅੱਜ ਡਿਪਟੀ ਕਮਿਸ਼ਨਰ ਬਠਿੰਡਾ ਸ਼ੌਕਤ ਅਹਿਮਦ ਭਰੇ ਵੀ ਪਹੁੰਚੇ ਸੀ, ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਸੀ ਅਤੇ ਕਿਹਾ ਸੀ ਅਗਰ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਆ ਤਾਂ ਤੁਸੀਂ ਮੇਰੇ ਨਾਲ ਤਾਲਮੇਲ ਕਰ ਸਕਦੇ ਹੋ, ਦਿੱਤਾ ਜਾਵੇਗੀ। ਨੌਜਵਾਨ ਪੀੜ੍ਹੀ ਵੀ ਆਪਣੇ ਬਜ਼ੁਰਗਾਂ ਨੂੰ ਜਿੱਥੇ ਸੰਭਾਲਣਾ ਚਾਹੀਦਾ ਉੱਥੇ ਸ਼ਹਿਰ ਵਾਸੀਆਂ ਦੀ ਵੀ, ਸਾਡੀਆਂ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਕਿਤੇ ਵੀ ਸੰਸਥਾਵਾਂ ਜਿਹੜੀਆਂ ਕੰਮ ਕਰਦੀਆਂ ਉਹਨਾਂ ਨੂੰ ਸਹਿਯੋਗ ਜ਼ਰੂਰ ਦੇਣਾ ਚਾਹੀਦਾ। ਤੁਸੀਂ ਦੇਖ ਰਹੇ ਹੋ ਕਲਿਆਣ ਟੀਵੀ ਪੰਜਾਬ ਅਤੇ ਮੈਂ ਹਰਸ਼ਪਾਲ ਸਿੰਘ।